Audio Jungle. Audio Jungle. ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ। ਆਈ ਹੋਪ ਕਿ ਤੁਸੀਂ ਸਾਰੇ ਜਣੇ ਵਧੀਆ ਹੋਗੇ। ਅੱਜ ਮੈਂ ਗ੍ਰੀਨ ਸੂਟ ਦੇ ਉੱਪਰ ਪੈਰਟ ਗ੍ਰੀਨ ਸੂਟ ਹੈ ਉਹਦੇ ਉੱਪਰ ਪੇਂਟ ਕਰਨ ਜਾ ਰਹੀ ਹਾਂ ਲਵੈਂਡਰ ਸ਼ੇਡ ਦੇ ਨਾਲ। ਡਿਜ਼ਾਈਨ ਫੁੱਲ ਘੇਰੇ ਦਾ ਤੇ ਚਾਕਾਂ ਦਾ ਡਿਜ਼ਾਈਨ ਹੈ ਤੇ ਨਾਲ ਬਾਹਾਂ ਦਾ, ਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਵਲੌਗ ਦਿਖਾਉਂਗੀ ਪੇਂਟ ਕਰਦੇ ਆ ਤੇ ਐਂਡ ਤੱਕ ਵਲੌਗ ਦੇ ਨਾਲ ਜ਼ਰੂਰ ਜੁੜੇ ਰਹਿਣਾ। ਕਲਰਸ ਮੈਂ ਦੱਸ ਦਿੰਨੀ ਹਾਂ ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਯੂਜ਼ ਕਰਨੇ ਨੇ। ਸੋ ਲੈਟਸ ਸੀ ਦਾ ਕਲਰਸ। ਇਹ ਆਪਣੇ ਅੱਜ ਦੇ ਪੇਂਟ ਵਾਲੇ ਸੂਟ ਦੇ ਕਲਰਸ ਨੇ, ਵਾਈਟ, ਡਾਰਕ ਗ੍ਰੀਨ ਤੇ ਲਵੈਂਡਰ ਸਪਾਰਕਲ ਕਲਰ। ਇਹ ਜਿਹੜਾ ਹੈ ਸਪਾਰਕਲ ਲਵੈਂਡਰ ਕਲਰ ਹੈ। ਸੋ ਨਾਲ ਇਹਦੇ ਹੈਗੀ ਆ ਆਊਟਲਾਈਨ ਵਾਸਤੇ ਫਲਾਵਰਸ ਦੇ ਵਿੱਚ ਆਪਾਂ ਬਲੈਕ ਗਲੀਟਰ ਦੇ ਨਾਲ ਆਊਟਲਾਈਨ ਕਰਾਂਗੇ। ਇਹ ਟਿਊਬਸ ਦੇ ਵਿੱਚ 3D ਆਊਟਲਾਈਨਸ ਵਾਸਤੇ ਗਲੀਟਰਸ ਮਿਲਦੀਆਂ ਨੇ ਫੈਬਰਿਕ ਕਲਰ ਦੇ ਲਈ। ਓਕੇ, ਸੋ ਇਹਨਾਂ ਕਲਰਸ ਦੇ ਨਾਲ ਆਪਾਂ ਅੱਜ ਦਾ ਪੇਂਟ ਕਰਾਂਗੇ। ਲੈਟਸ ਸਟਾਰਟ।
हाँ जी सूट पेंट हो चुका है तुसी सारिਆਂ ने देख ही लिया है आई होप कि ਤੁਹਾਨੂੰ ਇਹ डिज़ाइन पसंद आया होएगा ਜਿਹੜੇ भी ये डिज़ाइन कस्टमाइज करवाना चाहते ने सेम कलर या फिर कोई भी कलर विद दुपट्टा विदाउट दुपट्टा अकॉर्डिंग टू योर चॉइस ਉਹ ਮੈਨੂੰ DM ਕਰ ਸਕਦੇ ਨੇ ਡਾਇਰੈਕਟ ਇੰਸਟਾਗ੍ਰਾਮ ਤੇ ਆਪਣਾ ਆਰਡਰ ਬੁੱਕ ਕਰਨ ਦੇ ਲਈ ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ WhatsApp ਇੰਸਟਾਗ੍ਰਾਮ ਦਾ ਲਿੰਕ ਦੇ ਦਿੱਤਾ ਹੋਇਆ ਹੈ ਓਕੇ